ਹਰਵਿੰਦਰ ਸਿੰਘ ਜੀ ਅਟਵਾਲ ਉਹਨਾਂ ਨੇ 5 ਕੁ ਮਿੰਟ ਸੰਗਤਾਂ ਦੇ ਸਨਮੁਖ ਹੋਣਾ। ਰੰਗਰੇਟੇ ਗੁਰੂ ਕੇ ਬੇਟੇ ਡਾਕਟਰ ਗੁਰਵਿੰਦਰ ਸਿੰਘ ਜੀ ਰੰਗਰੇਟਾ ਉਹ ਸਾਡੇ ਵਿੱਚ ਹਨ। ਉਹਨਾਂ ਨੇ ਇੰਟਰਨੈਸ਼ਨਲ ਮਜ਼ਹਬੀ ਸਿੱਖ ਐਸੋਸੀਏਸ਼ਨ ਦੇ ਚੇਅਰਮੈਨ ਹਨ। ਉਹਨਾਂ ਨੇ 5 ਕੁ ਮਿੰਟ ਸੰਗਤਾਂ ਦੇ ਦਰਸ਼ਨ ਕਰ ਲਏ ਹਨ। ਉਸ ਤੋਂ ਬਾਅਦ ਸਾਡੇ ਸਿੱਖ ਕੌਮ ਦੇ ਬਹੁਤ ਮਹਾਨ ਵਿਦਵਾਨ ਰਾਈਟਰ ਕਹਿਲਵਾ ਪ੍ਰੋਫੈਸਰ ਆਸਾ ਸਿੰਘ ਜੀ ਘੁੰਮਣ, ਡਾਕਟਰ ਆਸਾ ਸਿੰਘ ਜੀ ਘੁੰਮਣ, ਉਹਨਾਂ ਨੇ ਆਪ ਦੇ ਨਾਲ ਤਕਰੀਬਨ 20 ਕੁ ਮਿੰਟ ਦੀ ਜਿਹੜੀ ਸਾਂਝ ਹੈ ਉਹ ਸਿਰਫ ਦਸਤਾਰ ਸ਼ਬਦ ਤੇ ਪਾਣੀ ਹੈ, ਕਿਉਂਕਿ ਇਹਨਾਂ ਦੀਆਂ ਕਿਤਾਬਾਂ ਵੀ ਮਾਰਕੀਟ ਦੇ ਵਿੱਚ ਹਨ ਔਰ ਇਹ ਬਹੁਤ ਅੱਛੇ ਰਾਈਟਰ ਹਨ। ਸੋ ਮੈਂ ਬੇਨਤੀ ਕਰਾਂ ਡਾਕਟਰ ਗੁਰਵਿੰਦਰ ਸਿੰਘ ਜੀ ਅਟਵਾਲ ਜੀ ਨੂੰ, ਉਹ ਆਪ ਜੀ ਦੇ ਨਾਲ 5 ਕੁ ਮਿੰਟ ਵਾਸਤੇ ਸਨਮੁਖ ਹੋਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਸ਼ੁਕਰੀਆ ਗੁਰੂ ਪਿਆਰੀ ਸਾਧ ਸੰਗਤ ਜੀ। ਮੈਂ ਆਪਣੇ ਬੋਲਾਂ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਆਪ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਜਦੋਂ ਵੀ ਅਸੀਂ ਕੋਈ ਸ਼ੁਰੂਆਤ ਕਰਦੇ ਹਾਂ ਜੋ ਸਾਡੇ ਸਿਧਾਂਤ ਨੇ ਅਸੀਂ ਫਤਿਹ ਦੇ ਨਾਲ ਸ਼ੁਰੂਆਤ ਕਰਦੇ ਹਾਂ। ਆਓ ਗੱਜ ਵੱਜ ਕੇ ਫਤਿਹ ਬੁਲਾਈਏ। ਬੋਲੇ ਵਾਹਿਗੁਰੂ ਜੀ ਕੀ ਫਤਿਹ। ਮੈਂ ਆਪਣੇ ਆਪ ਨੂੰ ਬਹੁਤ ਖੁਸ਼ਕਿਸਮਤ ਸਮਝ ਰਿਹਾ ਗੁਰੂ ਪਿਆਰੀ ਸਾਧ ਸੰਗਤ ਜੀ। ਦਾਸ ਡਾਕਟਰ ਗੁਰਿੰਦਰ ਸਿੰਘ ਰੰਗਰੇਟਾ ਲੁਧਿਆਣੇ ਤੋਂ MD ਮੈਡੀਸਨ ਤੇ MD ਓਬਸਟੇਟ੍ਰਿਕ ਗਾਇਨਕੋਲੋਜੀ, 2 MD ਕੀਤੀਆਂ ਦਾਸ ਨੇ। ਤੇ ਅੱਜ ਮੈਂ ਆਪਣੇ ਆਪ ਨੂੰ ਖੁਸ਼ਕਿਸਮਤ ਸਮਝ ਰਿਹਾ ਕਿ ਮੇਰੇ ਬਹੁਤ ਹੀ ਪਿਆਰੇ ਮਿੱਤਰ ਗੁਰੂ ਕੁਲਵਿੰਦਰ ਸਿੰਘ ਜੀ ਫਰਾਂਸ, ਜਿਨ੍ਹਾਂ ਨੇ ਮੈਨੂੰ ਭਾਈ ਸਾਹਿਬ ਭਾਈ ਕੁਲਵਿੰਦਰ ਸਿੰਘ ਭੋਗਪੁਰ ਜੀ ਦੀ ਵਿਚਾਰਧਾਰਾ ਤੇ ਸੋਚ ਦੇ ਬਾਰੇ ਜਦੋਂ ਦੱਸਿਆ ਤੇ ਮੈਂ ਉਹਨਾਂ ਨੂੰ ਜਦੀ, ਅੱਜ ਬਹੁਤ ਬਿਜ਼ੀ ਸ਼ਡਿਊਲ ਸੀਗਾ, ਉਸ ਸ਼ਡਿਊਲ ਦੇ ਵਿੱਚੋਂ ਟਾਈਮ ਕੱਢ ਕੇ ਦਾਸ ਇੱਥੇ ਪਹੁੰਚਿਆ ਤੇ ਮੈਂ ਬੜਾ ਫਖਰ ਮਹਿਸੂਸ ਕਰ ਰਿਹਾ ਇੱਥੇ ਆ ਕੇ ਕਿ ਜੋ ਉਪਰਾਲੇ ਸ਼ੁਰੂ ਕੀਤੇ ਆ ਭਾਈ ਸਾਹਿਬ ਭਾਈ ਕੁਲਵਿੰਦਰ ਸਿੰਘ ਭੋਗਪੁਰ ਜੀ ਨੇ, ਬਾਬਾ ਜ਼ੋਰਾਵਰ ਸਿੰਘ ਬਾਬਾ ਫਤਿਹ ਸਿੰਘ ਪਬਲਿਕ ਸਕੂਲ ਖੋਲ ਕੇ ਜਿਹਦੇ ਚ ਦਬੇ ਕੁਚਲੇ ਸਮਾਜ ਦੇ ਬੱਚਿਆਂ ਦੇ ਬਾਰੇ ਉਹਨਾਂ ਨੂੰ ਸਿੱਖਿਅਤ ਕਰਨਾ, ਉਹਨਾਂ ਨੂੰ ਸਿੱਖੀ ਸਿਧਾਂਤਾਂ ਨਾਲ ਜੋੜਨਾ ਤੇ ਉਹਨਾਂ ਨੂੰ ਐਜੂਕੇਟ ਕਰਨਾ, ਕਿਉਂਕਿ ਗੁਰਬਾਣੀ ਦਾ ਫਰਮਾਨ ਹੈ ਵਿਦਿਆ ਵਿਚਾਰੀ ਤਾਂ ਪਰ ਉਪਕਾਰੀ। ਮੈਂ ਅੱਜ ਇਸ ਗੁਰੂ ਸਾਹਿਬ ਜੀ ਦੀ, ਪਵਿੱਤਰ ਗੁਰੂ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਦੇਸ਼ਾਂ ਵਿਦੇਸ਼ਾਂ ਚ ਵਸਦੇ ਗੁਰੂ ਸਿੱਖਾਂ ਨੂੰ, ਗੁਰੂ ਪਿਆਰੀ ਸਾਧ ਸੰਗਤ ਜੀ ਨੂੰ ਔਰ ਮੂਲ ਨਿਵਾਸੀਆਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਜਿਸ ਤਰ੍ਹਾਂ ਦੀ ਸ਼ੁਰੂਆਤ ਭਾਈ ਸਾਹਿਬ ਭਾਈ ਕੁਲਵਿੰਦਰ ਸਿੰਘ ਭੋਗਪੁਰ ਜੀ ਹੁਣਾਂ ਨੇ ਕੀਤੀ ਹੈ, ਐਜੂਕੇਸ਼ਨ ਦੇਣਾ, ਸਿੱਖੀ ਸਿਧਾਂਤਾਂ ਦੇ ਨਾਲ ਆਪਣੇ ਬੱਚਿਆਂ ਨੂੰ ਜੋੜਨਾ,
ਔਰ ਉਹਨਾਂ ਨੂੰ ਆਪਣੇ ਇਤਿਹਾਸ ਤੋਂ ਜਾਣੂ ਕਰਵਾਉਣਾ। ਅਸੀਂ ਬਹੁਤ ਫਖਰ ਮਹਿਸੂਸ ਕਰ ਰਹੇ ਹਾਂ ਤੇ ਭਾਈ ਸਾਹਿਬ ਭਾਈ ਕੁਲਵਿੰਦਰ ਸਿੰਘ ਜੀ ਭੋਗਪੁਰ ਵਧਾਈ ਦੇ ਪਾਤਰ ਨੇ ਜਿਨ੍ਹਾਂ ਨੇ ਇਹ ਸ਼ੁਰੂਆਤ ਕਰ ਦਿੱਤੀ ਹੈ। ਅਸੀਂ ਮੋਢੇ ਨਾਲ ਮੋਢਾ ਲਾ ਕੇ ਵੱਧ ਤੋਂ ਵੱਧ ਇਹਨਾਂ ਦਾ ਸਾਥ ਦੇਵਾਂਗੇ ਤੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵਸਦੇ ਸਾਰੇ ਪੰਜਾਬੀਆਂ ਨੂੰ, ਮੂਲ ਨਿਵਾਸੀਆਂ ਨੂੰ, ਗੁਰੂ ਪਿਆਰੀ ਸਾਧ ਸੰਗਤ ਜੀ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਅਸੀਂ ਸਾਰੇ ਰਲ ਕੇ ਭਾਈ ਸਾਹਿਬ ਭਾਈ ਕੁਲਵਿੰਦਰ ਸਿੰਘ ਜੀ ਭੋਗਪੁਰ ਜਿਨ੍ਹਾਂ ਨੇ ਇਹ ਉਪਰਾਲਾ ਸ਼ੁਰੂ ਕੀਤਾ ਹੈ, ਇਹ ਸਕੂਲ ਸ਼ੁਰੂ ਕੀਤਾ ਹੈ, ਅਸੀਂ ਇਹਨਾਂ ਦਾ ਵੱਧ ਤੋਂ ਵੱਧ ਸਾਥ ਦਈਏ। ਸਤਿ ਸ੍ਰੀ ਅਕਾਲ। ਔਰ ਇਸੇ ਮੰਚ ਦੇ ਉੱਤੇ ਛੋਟੀ ਜਿਹੀ ਜਾਣਕਾਰੀ, ਕਿਉਂਕਿ ਸਮਾਂ 5 ਮਿੰਟ ਦਾ ਹੀ ਹੈ, ਤੇ ਮੈਂ ਕੁਝ ਸ਼ਬਦ ਜ਼ਰੂਰੀ ਜਿਹੜੇ ਸਾਡੀ ਸਿੱਖ ਸੰਗਤਾਂ ਦੇ ਕੰਨਾਂ ਦੇ ਵਿੱਚ ਪੈ ਕੇ ਤੇ ਹਿਰਦੇ 'ਚ ਉਤਰ ਜਾਣੇ ਚਾਹੀਦੇ ਨੇ, ਉਹ ਮੈਂ ਜ਼ਰੂਰ ਬੋਲਣਾ ਚਾਹੁੰਦਾ। ਸਾਡੇ ਗੁਰੂ ਸਾਹਿਬਾਨ ਜਿੰਨੇ ਵੀ ਗੁਰਬਾਣੀ 'ਚ ਬੈਠੇ ਨੇ, ਇਹਨਾਂ ਨੇ ਸਾਨੂੰ ਪਖੰਡਵਾਦ 'ਚੋਂ ਬਾਹਰ ਕੱਢਣ ਦੇ ਲਈ ਕੁਰਬਾਨੀਆਂ ਦਿੱਤੀਆਂ। ਔਰ ਸਾਹਿਬੇ ਕਮਾਲ ਕਲਗੀਆਂ ਵਾਲੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਪਰਿਵਾਰ ਵਿਛੜਨਾ ਨਹੀਂ ਸੀ, ਉਹਨਾਂ ਦੇ ਬੱਚੇ ਸ਼ਹੀਦ ਨਹੀਂ ਸੀ ਹੋਣੇ, ਮਾਤਾ ਗੁਜਰ ਕੌਰ ਵੀ ਸ਼ਹੀਦ ਨਹੀਂ ਸੀ ਹੋਣੇ। ਦਰਅਸਲ ਪਹਾੜੀ ਰਾਜਿਆਂ ਨੇ ਸ਼ਰਤ ਰੱਖੀ ਸਾਹਿਬੇ ਕਮਾਲ ਕਲਗੀਆਂ ਵਾਲੇ ਦੇ ਅੱਗੇ ਕਿ ਅਗਰ ਤੁਸੀਂ ਖਾਲਸਾ ਪੰਥ ਸਾਜਣਾ, ਸਿੰਘ ਸਜਾਉਣੇ ਆ, ਤੇ ਸ਼ੂਦਰ ਬ੍ਰਾਹਮਣ ਦੁਆਰਾ ਕਹੇ ਜਾਣ ਵਾਲੇ ਸ਼ੂਦਰ 6743 ਜਾਤਾਂ ਚੋਂ ਵੰਡੇ ਹੋਏ ਨੀਵੀਆਂ ਜਾਤਾਂ ਜਿਹੜੀਆਂ ਪਿੱਪਰ ਦੀ ਨਜ਼ਰ ਦੇ ਵਿੱਚ ਨੇ, ਇਹਨਾਂ ਦਾ ਬਾਟਾ ਵੱਖਰਾ ਕਰ ਦੇ। ਪਹਾੜੀ ਰਾਜਿਆਂ ਨੇ ਕਿਹਾ ਸਾਡਾ ਬਾਟਾ ਵੱਖਰਾ ਤੇ ਇਹਨਾਂ ਦਾ ਬਾਟਾ ਵੱਖਰਾ। ਤੇ ਸਾਹਿਬੇ ਕਮਾਲ ਕਲਗੀਆਂ ਵਾਲੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਕਿਹਾ, ਸ਼ੂਦਰਾਂ ਦੇ ਲਈ ਸ਼ਬਦ ਕੀ ਬੋਲਿਆ, ਇਨਹੀ ਕੀ ਕਿਰਪਾ ਸੇ ਸਜੇ ਹਮ ਹੈ, ਨਹੀਂ ਤੋ ਮੋਹ ਸੇ ਗਰੀਬ ਕਰੋੜ ਪਰੇ। ਸਤਿ ਸ੍ਰੀ ਅਕਾਲ। ਪਿੱਪਲ ਕਹਿੰਦਾ ਸੀ ਸ਼ੂਦਰ ਨੂੰ ਪੜ੍ਹਨ ਦਾ ਅਧਿਕਾਰ ਨਹੀਂ, ਤੇ ਸਾਡੇ 35 ਮਹਾਂਪੁਰਸ਼ ਔਰ ਸਾਹਿਬੇ ਕਮਾਲ ਕਲਗੀਆਂ ਵਾਲੇ ਨੇ, ਇਹਨਾਂ ਨੇ ਸਾਨੂੰ ਪਿੱਪਲ ਦੇ ਬਰਾਬਰ ਖੜਾ ਕਰ ਦਿੱਤਾ, ਸਿੱਖ ਬਣਾਤਾ। ਉਹ ਕਹਿੰਦੇ ਤੁਹਾਨੂੰ ਪੜ੍ਹਨ ਦਾ ਅਧਿਕਾਰ ਨਹੀਂ, ਤੁਸੀਂ ਸਟੂਡੈਂਟ ਬਣ ਜਾਓ, ਸਿੱਖ ਬਣ ਜਾਓ, ਜ਼ਿੰਦਗੀ ਭਰ ਸਿੱਖ ਦੇ ਰਹੋ, ਸਾਨੂੰ ਪਿੱਪਰ ਦੇ ਬਰਾਬਰ ਕਰਤਾ, ਕਿਉਂਕਿ ਸਾਨੂੰ ਮੰਦਰਾਂ 'ਚ ਜਾਣ ਦਾ ਅਧਿਕਾਰ ਨਹੀਂ ਸੀ। ਗੱਲ 'ਚ ਕੁੱਝਾ ਸੀ 6743 ਜਾਤਾਂ 'ਚੋਂ ਕੁਛ ਜਾਤਾਂ ਨੂੰ ਅਛੂਤ ਕਹਿੰਦਾ ਸੀ ਪਿੱਪਰ। ਪਿੱਪਰ ਨੇ ਕਿਹਾ ਸ਼ੂਦਰ ਪੜ੍ਹ ਨਹੀਂ ਸਕਦਾ, ਸਾਡੇ ਗੁਰੂ ਸਾਹਿਬਾਨਾਂ ਨੇ ਸਾਨੂੰ ਸਿੱਖ ਬਣਾ ਦਿੱਤਾ। ਪਿੱਪਰ ਕਹਿੰਦਾ ਸ਼ੂਦਰ ਸਿਰ ਤੇ ਰੁਮਾਲ ਨਹੀਂ ਰੱਖ ਸਕਦਾ, ਤੇ ਅੱਜ ਇਸ ਸ਼ੂਦਰ ਦੇ ਸਿਰ ਦੇ ਉੱਤੇ 7.5 ਮੀਟਰ ਦੀ ਪੱਗ ਬੱਝੀ ਹੋਈ ਆ, ਇਹ ਸਾਡੇ ਸਾਹਿਬੇ ਕਮਾਲ ਕਲਗੀਆਂ ਵਾਲੇ ਦੀ ਦੇਣ ਆ। ਪਿੱਪਰ ਕਹਿੰਦਾ ਸੀ ਸ਼ੂਦਰ ਜਾਨਵਰ ਨਹੀਂ ਰੱਖ ਸਕਦਾ, ਸ਼ੂਦਰ ਹਥਿਆਰ ਨਹੀਂ ਰੱਖ ਸਕਦਾ, ਸਾਡੇ ਸਾਹਿਬੇ ਕਮਾਲ ਕਲਗੀਆਂ ਵਾਲੇ ਪਿਤਾ ਨੇ ਕਿਹਾ ਗੱਤਕਾ ਸਿੱਖੋ, ਸਾਨੂੰ
ਕਿਰਪਾ ਕਰਕੇ ਜੋ ਆਨ ਬਚਾਉਣ ਦੇ ਲਈ ਚੀਜ਼ ਬਖਸ਼ੀ ਹੈ ਉਹ ਕਿਰਪਾਨ ਬਖਸ਼ਿਸ਼ ਕਰ ਦਿੱਤੀ ਸਾਹਿਬੇ ਕਮਾਲ ਨੇ। ਤੇ ਉਧਰੋਂ ਮੈਂ ਆਪਣੇ ਮੈਂ ਸਾਹਿਬੇ ਕਮਾਲ ਕਲਗੀਆਂ ਵਾਲੇ ਗੁਰੂ ਗੋਬਿੰਦ ਸਿੰਘ ਮੇਰੇ ਆਤਮਿਕ ਪਿਤਾ ਨੇ ਤੇ ਭਾਰਤ ਦਾ ਸੰਵਿਧਾਨ ਲਿਖਣ ਵਾਲਾ ਡਾਕਟਰ ਅੰਬੇਡਕਰ ਮੇਰਾ ਰਾਜਨੀਤਿਕ ਪਿਤਾ ਆ, ਕਿਉਂਕਿ ਜੇ ਸਾਹਿਬੇ ਕਮਾਲ ਨੇ ਸਾਨੂੰ ਕਿਰਪਾਨ ਬਖਸ਼ਿਸ਼ ਕੀਤੀ ਤੇ ਡਾਕਟਰ ਅੰਬੇਡਕਰ ਨੇ ਸੰਵਿਧਾਨ ਚ ਸਿੰਘ ਨੂੰ ਜਹਾਜ਼ ਚ ਔਰ ਕਿਤੇ ਵੀ ਕਿਰਪਾਨ ਨੂੰ ਕੈਰੀ ਕਰਨ ਦੀ ਇਜਾਜ਼ਤ ਦਵਾਈ। ਮੈਂ ਧੰਨਵਾਦ ਕਰਦਾ ਉਹਨਾਂ ਦਾ। ਪਿੱਪਲ ਕਹਿੰਦਾ ਸੀ ਸ਼ੂਦਰ ਜਾਨਵਰ ਨਹੀਂ ਰੱਖ ਸਕਦਾ, ਸਾਡੇ ਸਾਹਿਬੇ ਕਮਾਲ ਨੇ ਕਿਹਾ ਘੋੜ ਸਵਾਰੀ ਕਰੋ ਸਿੰਘੋ ਔਰ ਚਿੜੀਆਂ ਨੂੰ ਬਾਜ਼ਾਂ ਦੇ ਨਾਲ ਲੜਾਤਾ ਸੀ ਚਿੜੀਆਂ ਸੀ, ਔਰ ਸਾਹਿਬੇ ਕਮਾਲ ਨੇ ਜਦੋਂ ਸਾਡੇ ਵਾਸਤੇ ਆਪਣੇ ਬੱਚੇ ਵਾਰ ਦਿੱਤੇ ਇਹ ਦਾਸ ਜੋ ਕਿ ਬਿੱਪਰ ਦੀ ਨਜ਼ਰ ਚ ਸ਼ੂਦਰ ਆ, ਮਜ਼ਹਬੀ ਸਿੱਖ ਇਹ ਕੋਈ ਜਾਤ ਨਹੀਂ ਹੈ, ਮਜ਼ਹਬੀ ਮਜ਼ਹਬ ਦੇ ਪੱਕੇ ਨੂੰ ਕਿਹਾ ਜਾਂਦਾ ਜਿਹੜਾ ਧਰਮ ਦਾ ਪੱਕਾ ਆ, ਔਰ ਇਹ ਖਿਤਾਬ ਹੈ ਔਰ ਇਹ ਖਿਤਾਬ ਉਹ ਗੁਰੂ ਦੇ ਸਿੱਖਾਂ ਨੂੰ ਮਿਲਿਆ ਜਿਹੜੇ ਚਮਕੌਰ ਦੀ ਗੜੀ ਦੇ ਵਿੱਚ ਗੁਰੂ ਸਾਹਿਬ ਦੇ ਸਾਥ ਨਾਲ ਖੜੇ ਸੀ। ਲੈਟਸ ਕਮ ਟੂ ਦਾ ਪੁਆਇੰਟ, ਵਿਦਿਆ ਵਿਚਾਰੀ ਤਾਂ ਪਰੋਪਕਾਰੀ, ਅਗਰ ਦਬੇ ਕੁਚਲੇ ਅੱਜ ਸਰਕਾਰਾਂ ਦੀਆਂ ਨੀਤੀਆਂ ਮਾੜੀਆਂ ਨੇ, ਸਰਕਾਰਾਂ ਨਹੀਂ ਚਾਹੁੰਦੀਆਂ ਕਿ ਦਬੇ ਕੁਚਲੇ ਲੋਕ ਪੜ ਜਾਣ, ਕਿਉਂਕਿ ਜੇ ਪੜ ਗਏ ਤੇ ਇਹ ਬਹੁਤ ਕੁਛ ਕਰ ਜਾਣਗੇ, ਕਿਉਂਕਿ ਜੇ ਇਹਨਾਂ ਨੇ ਵਿਦਿਆ ਵਿਚਾਰ ਲਈ ਉਹ ਪਰੋਪਕਾਰੀ ਬਣ ਜਾਣਗੇ, ਤੇ ਸਰਕਾਰਾਂ ਨਹੀਂ ਚਾਹੁੰਦੀਆਂ ਕਿ ਇਹਨਾਂ ਦਬੇ ਕੁਚਲੇ ਲੋਕਾਂ ਨੂੰ, ਚਾਹੇ ਉਹ ਸ਼ਿਕਰੀਗਰ ਸਿੱਖ ਨੇ, ਚਾਹੇ ਉਹ ਮਜ਼ਹਬੀ ਸਿੱਖ ਨੇ, ਚਾਹੇ ਉਹ ਗਰੀਬ ਕੋਈ ਵੀ ਸਿੱਖ ਆ, ਵੈਸੇ ਤੇ ਸਿੱਖ ਦੀ ਕੋਈ ਜਾਤ ਨਹੀਂ, ਮੈਂ ਤੇ ਪਿੱਪਲ ਦੁਆਰਾ ਜਿਹੜੀਆਂ ਸਾਨੂੰ ਵੰਡੀਆਂ ਪਾਈਆਂ ਗਈਆਂ 6,743 ਜਾਤਾਂ ਉਹਨਾਂ ਦੀ ਗੱਲ ਕਰ ਰਿਹਾ। ਗੁਰਭਾਈ ਸਾਹਿਬ ਸਿੰਘ ਜੀ, ਅਸੀਂ ਭਾਈ ਸਾਹਿਬ ਭਾਈ ਕੁਲਵਿੰਦਰ ਸਿੰਘ ਜੀ ਭੋਗਪੁਰ ਜੀ ਦਾ ਵੱਧ ਤੋਂ ਵੱਧ ਸਾਥ ਦੇਵਾਂਗੇ, ਔਰ ਜਿੰਨਾ ਵੀ ਮੈਂ ਕੋਸ਼ਿਸ਼ ਕਰਾਂਗਾ ਕਿ ਫੇਸਬੁੱਕ ਤੇ ਜਾ ਕੇ ਵੀ, ਕਿਉਂਕਿ ਦਾਸ ਨੂੰ ਬਹੁਤ ਪਸੰਦ ਕਰਦੇ ਆ ਲੋਕ, ਦਾਸ ਦੇ ਮੂੰਹ ਚੋਂ ਨਿਕਲੇ ਹੋਏ ਸ਼ਬਦਾਂ ਨੂੰ ਸੁਣਨਾ ਪਸੰਦ ਕਰਦੇ ਆ ਲੋਕ, ਤੇ ਅਸੀਂ ਲੋਕਾਂ ਨੂੰ ਅਪੀਲ ਕਰਾਂਗੇ, ਅਸੀਂ ਭਾਈ ਸਾਹਿਬ ਭਾਈ ਕੁਲਵਿੰਦਰ ਸਿੰਘ ਜੀ ਦੇ ਉਪਰਾਲੇ ਦੇ ਵਿੱਚ ਉਹਨਾਂ ਦਾ ਮੋਢੇ ਨਾਲ ਮੋਢਾ ਲਾ ਕੇ ਸਾਥ ਦੇਵਾਂਗੇ। ਇਹ ਦਾਸ ਇੱਕ ਛੋਟੀ ਜਿਹੀ ਗੱਲ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦਾ ਆਪਣੇ ਬਾਰੇ। ਇਹ ਦਾਸ ਜਦੋਂ ਆਪਣਾ ਸਿੱਖਾਂ ਦਾ ਇਤਿਹਾਸ ਪੜ੍ਹਿਆ, ਮੈਂ ਪਹਿਲਾਂ ਕਲੀਨ ਸ਼ੇਵ ਸੀ, ਇਤਿਹਾਸ ਪੜ੍ਹਨ ਤੋਂ ਬਾਅਦ ਇਹ ਸਿਰ ਦੇ ਉੱਤੇ ਦਸਤਾਰ ਸਜਾਈ ਔਰ ਪੜ੍ਹਾਈ ਕਰਕੇ ਇੱਕ ਗਰੀਬ ਪਰਿਵਾਰ ਚੋਂ ਨਿਕਲ ਕੇ ਮੈਂ MD ਮੈਡੀਸਨ ਤੇ MD ਗਾਇਨੀ, ਦੋ MD ਬਨਾਰਸ ਹਿੰਦੂ ਯੂਨੀਵਰਸਿਟੀ ਤੋਂ ਪੜ੍ਹਾਈ ਕੀਤੀ, ਡਾਕਟਰ ਬਣਿਆ ਤੇ ਬਹੁਤ ਵੱਡੇ ਅਹੁਦੇ ਦੇ ਉੱਤੇ ਸੀਗਾ ਪਿੱਪਰਾਂ ਦੀ ਸਰਕਾਰ ਦੇ ਵਿੱਚ। ਲੇਕਿਨ 2 ਅਪ੍ਰੈਲ ਦੇ ਬੰਦ ਦੇ ਦੌਰਾਨ ਲੁਧਿਆਣਾ ਬੰਦ ਕਰਾਇਆ ਸੀ ਦਾਸ ਨੇ SC ST ਐਕਟ ਦੇ ਹੱਕ ਦੇ ਵਿੱਚ, ਤੇ ਮੇਰੀ ਇੱਕ ਵੀਡੀਓ ਵਾਇਰਲ ਹੋਈ ਤੇ ਮੈਨੂੰ ਪਿੱਪਰਵਾਦੀ ਸਰਕਾਰਾਂ ਨੇ, ਪਿੱਪਰਵਾਦੀ ਲੋਕਾਂ ਨੇ ਨੌਕਰੀ ਤੋਂ ਸਸਪੈਂਡ ਕਰ ਦਿੱਤਾ। ਤੇ 3 ਮਹੀਨਿਆਂ ਬਾਅਦ, ਕਿਉਂਕਿ ਉਹਨਾਂ ਨੂੰ ਪਤਾ ਹੈ ਬੰਦਾ ਮਿਸ਼ਨਰੀ ਹੈ, ਕਿਉਂਕਿ ਜਦੋਂ ਮੈਂ ਦਸਤਾਰ ਬਣਨੀ ਸ਼ੁਰੂ ਕਰ ਦਿੱਤੀ ਸੀਗੀ, ਮੇਰੇ ਫੋਲੋਅਰ ਜਿਹੜੇ ਮੇਰੇ ਫੈਨ ਸੀ ਦੁਬਈ ਦੇ ਵਿੱਚ, ਅਰਬ ਕੰਟਰੀਆਂ ਦੇ ਵਿੱਚ ਜਿੰਨੇ ਮੈਨੂੰ ਪਸੰਦ ਕਰਦੇ ਸੀ, ਉਹਨਾਂ ਸਾਰਿਆਂ ਨੇ ਸਿਰਾਂ ਦੇ ਉੱਤੇ ਦਸਤਾਰ ਸਜਾਉਣੀ ਸ਼ੁਰੂ ਕਰ ਦਿੱਤੀ। ਤੇ ਦਾਸ ਨੂੰ ਜਦੋਂ ਪਿੱਪਰ ਨੇ ਬੁਲਾਇਆ ਕਿ ਅਸੀਂ ਤੈਨੂੰ ਬਹਾਲ ਕਰਨਾ, ਤੇਰੀ ਕੌਮ ਨੇ ਤੇਰੇ ਘਰ ਆਟਾ ਵੀ ਨਹੀਂ ਪਵਾਉਣਾ, ਮੇਰੀ 2,45,000 ਰੁਪਇਆ ਤਨਖਾਹ ਸੀ ਗੁਰੂ ਪਿਆਰੀ ਸਾਧ ਸਿੰਘ ਜੀ, 2,45,000 ਰੁਪਇਆ ਤਨਖਾਹ ਮੈਨੂੰ ਬਹਾਲ ਕਰਨ ਲੱਗਿਆਂ ਨੇ ਸ਼ਰਤ ਰੱਖ ਦਿੱਤੀ ਪਿੱਪਰ ਨੇ, ਪਿੱਪਰ ਨੇ ਸ਼ਰਤ ਰੱਖ ਦਿੱਤੀ ਕਿ ਤੂੰ ਆਪਣੇ ਦਬੇ ਕੁਚਲੇ ਸਮਾਜ ਦੇ ਲੋਕਾਂ ਦੀ ਆਵਾਜ਼ ਨਹੀਂ ਚੁੱਕਣੀ,
ਗੁਰ ਫਤਿਹ ਨਾ ਬੁਲਾਇਆ ਕਰ, ਯਾਨੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਨਾ ਬੁਲਾਇਆ ਕਰ ਤੇ ਡਿਊਟੀ ਦੇ ਉੱਤੇ ਦਸਤਾਰ ਬੰਨ ਕੇ ਨਾ ਆਇਆ ਕਰ। ਤੇ ਇੱਕਦਮ ਮੇਰੇ ਦਿਮਾਗ ਦੇ ਵਿੱਚ ਉਹ ਗੱਲਾਂ ਦੌੜ ਗਈਆਂ, ਸੂਰਾ ਸੋ ਪਹਿਚਾਨੀਏ ਜੋ ਲੜੇ ਦੀਨ ਕੇ ਹੇ। ਗੁਰੂ ਪਿਆਰੀ ਸਾਹਿਬ ਸਿੰਘ ਜੀ, ਇਸ ਦਾਸ ਨੇ ਇੰਨੀ ਗੱਜ ਕੇ ਉੱਥੇ ਫਤਿਹ ਬੁਲਾਤੀ ਕਿ ਉੱਥੇ 150-200 ਬੰਦਿਆਂ ਚ ਇੱਕ ਪਿੱਪਰ ਬੈਠਾ ਸੀ ਤੇ ਉਹ ਮੰਤਰੀ ਸੀ ਤੇ ਉਹਦਾ ਗੁਰੂ ਸਾਹਿਬ ਦੀ ਹਜ਼ੂਰੀ ਚ ਮੈਂ ਗੱਲ ਕਰ ਰਿਹਾ, ਉਹਦਾ ਬਾਥਰੂਮ ਨਿਕਲ ਗਿਆ ਮੇਰੀ ਫਤਿਹ ਬੁਲਾਉਣ ਦੇ ਨਾਲ ਹੀ। ਮੈਂ ਆਪਣੀ 2.5 ਲੱਖ ਦੀ ਨੌਕਰੀ ਛੱਡ ਕੇ ਆ ਗਿਆ ਕਿ ਮੈਂ ਅੱਜ ਤੋਂ ਆਪਣੀ ਸਾਡੇ ਸਾਹਿਬੇ ਕਮਾਲ ਕਲਗੀਆਂ ਵਾਲੇ ਨੇ ਸਾਡੇ ਲਈ ਆਪਣੇ ਪੁੱਤ ਵਾਰ ਤੇ, ਤੇ ਕੋਈ ਗੱਲ ਨੀ ਜੇ ਉਹਨੇ ਪੁੱਤ ਵਾਰ ਦਿੱਤੇ ਤੇ ਮੈਨੂੰ ਨੌਕਰੀ ਵਾਰਨੀ ਪੈ ਜਾਵੇ, ਪਰ ਮੈਂ ਇੱਕ ਮਿਸ਼ਨ ਲੈ ਲਿਆ ਕਿ ਆਪਣੇ ਸਿੱਖੀ ਸਿਧਾਂਤਾਂ ਦੇ ਨਾਲ ਆਪਣੇ ਬੱਚਿਆਂ ਨੂੰ ਵੀ ਤੇ ਆਪਣੇ ਸਮਾਜ ਦੇ ਦਬੇ ਕੁਚਲੇ ਲੋਕਾਂ ਨੂੰ ਜੋੜਨਾ ਤੇ ਵਿੱਦਿਆ ਦੇ ਉੱਤੇ ਕੰਮ ਕਰਨਾ। ਸੋ ਸਾਨੂੰ ਜਜ਼ਬਾਤੀ ਆਪਣੀ ਕੌਮ ਨੂੰ ਲੈ ਕੇ ਜਜ਼ਬਾਤੀ ਹੋਣਾ ਬਹੁਤ ਜ਼ਰੂਰੀ ਹੈ ਤੇ ਸਾਹਿਬੇ ਕਮਾਲ ਤੇ ਉਹਨਾਂ ਦੇ ਬੱਚਿਆਂ ਦੀਆਂ, ਉਹਨਾਂ ਦੇ ਪਿਤਾ ਜੀ, ਉਹਨਾਂ ਦੇ ਮਾਤਾ ਜੀ ਦੀ ਕੁਰਬਾਨੀਆਂ ਨੂੰ ਯਾਦ ਰੱਖਦੇ ਹੋਏ ਅਸੀਂ ਆਪਣੇ ਬੱਚਿਆਂ ਨੂੰ ਇਹ ਸਿੱਖਿਆ, ਇਹ ਬਾਤਾਂ ਸੁਣਾਇਆ ਕਰੀਏ ਤਾਂ ਕਿ ਅਸੀਂ ਆਪਣੀ ਸਿੱਖ ਸਿਧਾਂਤ, ਸਿੱਖ ਕੌਮ, ਇਹਦੀ ਚੜ੍ਹਦੀ ਕਲਾ ਵਾਸਤੇ ਅਸੀਂ ਪ੍ਰਯਾਸ ਕਰਦੇ ਰਹੀਏ ਤੇ ਸਾਡੀ ਸਿੱਖ ਕੌਮ ਸ਼ਹੀਦੀਆਂ ਦਿੰਦੀਆਂ ਆਈਆਂ, ਆਉਣ ਵਾਲੇ ਟਾਈਮ ਦੇ ਵਿੱਚ ਵੀ ਜੇ ਸਾਨੂੰ ਸ਼ਹੀਦੀਆਂ ਹੋਰ ਵੀ ਦੇਣੀਆਂ ਪੈਣਗੀਆਂ ਅਸੀਂ ਤਿਆਰ ਹਾਂ। ਲੇਕਿਨ ਪੇਪਰ ਜਿਹੜਾ ਆ ਉਹ ਜਿੰਨੀ ਮਰਜ਼ੀ ਸਾਨੂੰ ਪਰਖ ਲਵੇ, ਜਿੰਨਾ ਮਰਜ਼ੀ ਸਾਡੇ ਤੇ ਅਤਿਆਚਾਰ ਕਰ ਲਵੇ, ਸਾਡੀ ਸਿੱਖ ਕੌਮ ਦੀ ਹਮੇਸ਼ਾ ਚੜ੍ਹਦੀ ਕਲਾ ਰਹਿਣੀ ਆ। ਸੋ ਗੁਰੂ ਪਿਆਰੀ ਸਾਹਿਬ ਸਿੰਘ ਜੀ, ਆਪਾਂ ਸਾਰਿਆਂ ਨੇ ਰਲ ਕੇ ਵਿੱਦਿਆ ਵਿਚਾਰੀ ਤਾਂ ਪਰਉਪਕਾਰੀ ਇਸ ਗੁਰਬਾਣੀ ਦੇ ਫਰਮਾਨ ਦੇ ਉੱਤੇ ਪਹਿਰਾ ਦਿੰਦੇ ਹੋਏ ਭਾਈ ਸਾਹਿਬ ਭਾਈ ਕੁਲਵਿੰਦਰ ਸਿੰਘ ਜੀ ਭੋਗਪੁਰ ਵਾਲਿਆਂ ਦਾ ਸਾਥ ਦੇਣਾ ਆ। ਔਰ ਮੈਂ ਇਹ ਵੀ ਬੇਨਤੀ ਕਰਾਂਗਾ, ਅਗਰ ਆਪ ਜੀ ਦੀ ਨਜ਼ਰ ਦੇ ਵਿੱਚ ਕੁਛ ਪਿਛੜੇ ਹੋਏ ਸਮਾਜ ਦੇ ਲੋਕ ਜੇ ਐਜੂਕੇਸ਼ਨ ਤੋਂ ਵਾਂਝੇ ਰਹਿ ਗਏ ਆ, ਆਪਾਂ ਉਹਨਾਂ ਬੱਚਿਆਂ ਨੂੰ, ਅਸੀਂ ਵੀ ਪ੍ਰਯਾਸ ਕਰਾਂਗੇ ਸਿਗਲੀ ਗਰਾਂ ਦੇ ਬੱਚਿਆਂ ਨੂੰ, ਮਜ਼ਹਬੀ ਸਿੱਖਾਂ ਦੇ ਬੱਚਿਆਂ ਨੂੰ ਜਿਹੜੇ ਪੜ੍ਹਾਈ ਤੋਂ ਵਾਂਝੇ ਨੇ, ਬਹੁਤ ਪਿੱਛੇ ਰਹਿ ਚੁੱਕੇ ਨੇ, ਉਹਨਾਂ ਬੱਚਿਆਂ ਨੂੰ ਪੜ੍ਹਾਈਏ, ਉਹਨਾਂ ਨੂੰ ਸਿੱਖੀ ਸਿਧਾਂਤਾਂ ਨਾਲ ਜੋੜੀਏ। ਕਿਉਂਕਿ ਮੈਂ ਬੜਾ ਚਿੰਤਤ ਹਾਂ, ਆ ਜਗ੍ਹਾ ਜਗ੍ਹਾ ਪੋਸਟਰ ਲੱਗੇ ਹੋਏ ਆ, ਜਗ੍ਹਾ ਜਗ੍ਹਾ ਪੋਸਟਰ ਲੱਗੇ ਹੋਏ ਨੇ, ਕੁਛ ਐਸੇ ਪ੍ਰਚਾਰਕ ਕਿਸੇ ਦੂਸਰੇ ਧਰਮ ਦੇ ਜਿਹੜੇ ਸਾਡੇ ਲੋਕਾਂ ਦਾ ਇਲਾਜ ਕਰਨ ਦੇ ਨਾਮ ਤੇ ਉਹਨਾਂ ਦੇ ਅੰਦਰ ਉਹਨਾਂ ਨੂੰ ਵਹਿਮਾਂ ਭਰਮਾਂ ਚ ਪਾ ਕੇ ਵੀ ਤੁਹਾਡੇ ਅੰਦਰ ਬੁਰੀਆਂ ਆਤਮਾਵਾਂ ਨੇ, ਤੁਸੀਂ ਸਾਡੀ ਪ੍ਰੇਅਰ ਦੇ ਵਿੱਚ ਆਓ, ਅਸੀਂ ਤੁਹਾਡੀਆਂ ਆਤਮਾਵਾਂ ਭਗਾਵਾਂਗੇ, ਤੁਹਾਡੇ ਕੰਮ ਸਵਰ ਜਾਣਗੇ। ਉਹ ਕੰਮ ਤੇ ਇਹਦੇ ਅੱਗੇ ਮੱਥਾ ਨਵਾਉਣ ਦੇ ਨਾਲ, ਅਰਦਾਸ ਕਰਨ ਦੇ ਨਾਲ, ਦੁੱਖ ਵੇਲੇ ਅਰਦਾਸ ਤੇ ਸੁੱਖ ਵੇਲੇ ਸ਼ੁਕਰਾਨਾ ਕਰਨ ਦੇ ਨਾਲ ਸਾਡੀ ਚੜ੍ਹਦੀ ਕਲਾ ਹੋਣੀ ਆ, ਸਾਡੇ ਤੇ ਕਿਰਪਾ ਤਾਂ ਆਉਣੀ ਆ। ਤੇ ਆਪਾਂ ਜਿੰਨਾ ਹੋ ਸਕੇ ਪਹਿਰਾ ਦਈਏ, ਕਿਉਂਕਿ ਬਹੁਤ ਸਾਰੀਆਂ ਤਾਕਤਾਂ ਸਾਨੂੰ ਖਤਮ ਕਰਨ ਚ ਜਾਂ ਸਾਡੇ ਲੋਕਾਂ ਨੂੰ ਆਪਣੇ ਚ ਰਲਾਉਣ ਦੀਆਂ ਕੋਸ਼ਿਸ਼ਾਂ ਕਰਦੀਆਂ ਪਈਆਂ ਨੇ। ਸੋ ਦਾਸ, ਇੰਨੀਆਂ ਗੱਲਾਂ ਕਹਿੰਦੇ ਹੋਏ ਅਗਰ ਕੋਈ ਸ਼ਬਦ ਮੂੰਹ ਦੇ ਵਿੱਚੋਂ ਫਾਲਤੂ ਨਿਕਲ ਗਿਆ ਹੋਵੇ ਤੇ ਖਿਮਾ ਦਾ ਜੱਜ ਕਹੇ। ਇੱਕ ਵਾਰ ਫਿਰ ਗੱਜ ਕੇ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਹੈ। ਮੈਂ ਬੇਨਤੀ ਕਰਾਂ ਡਾਕਟਰ ਆਸਾ ਸਿੰਘ ਜੀ ਘੁੰਮਣ ਜੋ ਕਾਫੀ